ਸ਼੍ਰੀ ਰਾਮ ਸ਼ਰਨਮ ਦੇ ਤਿਲਕ ਰਾਜਵਾਲੀਆ ਦੀ ਅਗਵਾਈ ਹੇਠ ਰਣਜੀਤ ਐਵਨਿਊ ਬੀ ਬਲਾਕ ਵਿਖੇ ਵੈਕਸੀਨੇਸ਼ਨ ਕੈਂਪ ਲਗਾਇਆ ਗਿਆ, ਜਿਸ ਦੌਰਾਨ ਵੱਡੀ ਗਿਣਤੀ ਵਿੱਚ ਲੋਕਾਂ ਨੇ ਕੋਰੋਨਾ ਵਾਇਰਸ ਤੋਂ ਬਚਾਉਣ ਲਈ ਕੋਰੋਨਾ ਟੀਕਾ ਲਗਵਾਇਆ। ਇਸ ਮੌਕੇ ਸਾਬਕਾ IG ਕੁੰਵਰ ਵਿਜੇ ਪ੍ਰਤਾਪ ਸਿੰਘ ਮੁੱਖ ਤੌਰ 'ਤੇ ਉਪਸਥਿਤ ਹੋਏ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਉਹਨਾਂ ਆਖਿਆ ਕਿ ਲੋਕ ਕੋਰੋਨਾ ਵਾਇਰਸ ਦੀ ਮਹਾਂਮਾਰੀ ਤੋਂ ਬਚਣ ਲਈ ਕੋਰੋਨਾ ਟੀਕਾ ਜ਼ਰੂਰ ਲਗਵਾਉਣ। ਇਸ ਮੌਕੇ ਵਿਮਲ ਗੁਪਤਾ, ਸੰਜੇ ਮਲਿਕ, ਸੁਭਾਸ਼ ਚੰਦਰ, ਸ਼ਾਮ ਸੁੰਦਰ, ਸ਼ੀਤਲ ਮਹਾਜਨ ਵੀ ਮੌਜੂਦ ਸਨ। ਆਜ ਸ਼੍ਰੀ ਰਾਮ ਸ਼ਰਨਮ ਮੇਂ ਵੈਕਸੀਨੇਸ਼ਨ ਕੈਂਪ ਕਾ ਜੋ ਮਹਾਨ ਯੱਗ ਹੋਣੇ ਜਾ ਰਹਾ ਹੈ, ਇਸ ਮੇਂ ਸਭਸੇ ਖੁਸ਼ੀ ਕੀ ਬਾਤ ਤੋ ਯੇ ਹੈ ਕਿ 18 ਸਾਲ ਕੀ ਉਮਰ ਕੀ ਵੈਕਸੀਨੇਸ਼ਨ ਕਾ ਸ਼ੁਭ ਆਰੰਭ ਪੰਜਾਬ ਮੇਂ ਸ਼੍ਰੀ ਰਾਮ ਸ਼ਰਨਮ ਸੇ ਹੀ ਹੋ ਰਹਾ ਹੈ।